ਲਾਨਤ ਅਰੇ ਉਠਾ ਕੇ ਹੱਥ ਜੋ ਦੇਨਾ ਸਲਾਮੀ ਭੂਲ ਜਾਤਾ ਹੈ ਵੋ ਬੰਦਾ ਜ਼ਾਤ ਕੇ ਅੰਦਰ ਕੀ ਖਾਮੀ ਭੂਲ ਜਾਤਾ ਹੈ ਅਲੀ ਮੌਲਾ ਤੋ ਰਿਜ਼ਕ ਆਪਣਾ ਬਰਾਬਰ ਬਾਂਟ ਦੇਤੇ ਹੈ ਹਲਾਲੀ ਯਾਦ ਰੱਖਤਾ ਹੈ ਹਰਾਮੀ ਭੂਲ ਜਾਤਾ ਹੈ ਨਾਰੇ ਹੈਦਰੀ ਯਾ بسم اللہ الرحمن الرحیم یا رب محمد و آل محمد صلی علی محمد و آل محمد وعجل فرج آل محمد ولعن اعداءهم من الجن والانس من الاولین والآخرین یا مدبر الامور و یا باعث من فی القبور و یا مجری البحور و یا ملین الحدید لداود علیہ الصلاۃ والسلام ربنا افعل بنا ما انت احلو ولا تفعل بنا ما نحن احلو بحق محمد و آلہ الطیبین الطاہرین المعصومین یا من یکفی من کل شے ولا یکفی منہ شے اکفنی ما احمنی یا اللہ نزیلو کا ہے سو مت جہت رقابی و زیفو کا ہے سو کنتو من البلاد یا صاحب العصر والزمان ادرکنی ولا تہلکنی بحق امک و جدتک فاطمۃ الزہرا یا رب الحسین بحق الحسین اشف صدر الحسین بظہور القائم الہی عظیم عمل و عبادت نو قبول فرما بانیان مجلس خوانین حضرات دی سائی و محنت فرش ازا وچھایا منظور و مقبول فرما اموات نو مغفرت فرما تکلیفاں مصیبتاں پریشانیاں دور فرما مومنین مومنات جس بلا و مصیبت گرفتار نجات عطا فرما علی و ولی اللہ پڑھن والاں دی حفاظت فرما سادات اور مومنین دی عزت و ناموس دی حفاظت فرما زائرین و مسافرین دی حفاظت فرما الہی امام حق دا جلدی ظہور فرما تارے چو جائیں جائیں مولا دے نان الٹھیمڑ آمین ضرور آکھے الہی مالک تے وارث دا جلدی ظہور فرما الہی ساڈی سیرت ساڈی صورت ساڈا عمل ساڈا کردار بھی ایسا بنا مولا دی زیارت تو مشرف ہو سکی ربنا تقبل دعا انک انت السمیع العلیم رب صلی علی محمد و آل محمد وعجل فرج آل محمد صلوات سارے حضرات امید ہے جو میں سید کو خالی نہ ولے سو خالی ولے سو چندہ نہ منگتا ادھا ادھا قدم اگاں تھی آؤ بابا آؤ سارے حضرات جڑا حل سی وہ جنت دے بوئے تے نکھڑ سی انشاءاللہ انشاءاللہ اے مولا تواڈی زندگی کرے ذرا رونق بن گئی ہے مولا تہانوں سلامت رکھے ماشاء اللہ محمد علی صاحب تھوڑے جہاں اگاں تھی آؤ نا وہ تھائی ٹھیک بیٹھے ایک درود پڑھ لو سارے حضرات مل کے اہل بیت محمد اعوذ باللہ من الشیطان اللعین الرجیم بسم اللہ الرحمن الرحیم الصلاۃ والسلام علی
رسول الكريم ابي القاسم محمد وعلى آله الطيبين الطاهرين أما بعد فقد قال نبينا الأعظم وخطابه المتقن من زار الحسين كمن زارني ومن زارني كمن زار الله صلوات سادات مومنین اللہ دے حکم تو بغیر اپنی زبان پاک نو حرکت نہ دیون والا رسول بسم اللہ ارشاد فرما رہے ہیں دنیا والے او جس نے میرے حسین دی زیارت کی تھی بسم اللہ جس نے مرد عورت امیر غریب سید غیر سید گورا کالا مکی مدنی طائفی یمنی پاکستانی ایرانی عراقی شامی ملتانی جڑا یا علی ناگ سی او وہابی ہو سی سارے بولو سرکار فرما رہے جس نے میرے حسین دی زیارت کی تھی جس نے عظیم جملہ ہے جس نے میرے حسین دی زیارت کی تھی ایویں سمجھے اس نے میں محمد دی زیارت کی تھی ایسی تقریر زبان تے جاری ہو گئی ہے سوچ کے نہ آیا جہاں دے چنا چٹکلین نہ مرچ مسالہ رل دے نہ پلے تھوڑ رل دے اور تو آپ کو چاون کیتے نا اسا خطیب مقرر تھوڑا نیا نال رلیں دے ہیں تھوڑا نیا تو تم چوی دے ہو نا کبڑی گئے ہو حدیثہ ہیں دو چار تے انہوں دا ترجمہ ہے تے امید ہے جو انشاءاللہ منصف حضرات ضرور لطف اندوز ہو سو جس نے میرے حسین دی زیارت کی تھی وہ ایویں سمجھے اس نے میں آنکھو میں محمد دی زیارت کی تھی اگلا جملہ اس تو عظیم ہے ومن زارنی بسم اللہ اور جس نے میری زیارت کی تھی میں سمجھے اس نے اللہ دی زیارت کی تھی سارے مقصد کیا ہے بسم اللہ رسول پاک دا مقصد کیا ہے رسول پاک دا مقصد ہے حسین دا زوار میرا بھی زوار ہے ہائے ہائے حسین دا زوار میرا بھی زوار ہے اللہ دا بھی زوار ہے زائر حسین زوار رسول بھی ہے اور زائر توحید بھی ہے آکھا جملہ یا گال اما سن کے دیے بھائی دیکھ سو میڈو بھائی ماحول بناونا پوندا ہے کہیں سنیے سادیاں گلیں کوئی فلسفہ منطق نہیں
ਅੰਮਾ ਜੀ ਯਾ ਰਸੂਲ ਅੱਲਾ ਤੁਹਾਡੇ ਨਵਾਸ ਹੁਸੈਨ ਦੀ ਜ਼ਿਆਰਤ ਦਾ ਐਡਾ ਮਕਾਮ ਹੈ ਔਰ ਤੁਹਾਡੇ ਜ਼ਵਾਰੇ ਅੱਲਾਹ ਦੇ ਜ਼ਵਾਰੇ ਨਬੀ ਫਰਮਾਏ ਹਾਂ ਫਿਰ ਆਕਸ਼ ਐਡੀ ਸ਼ਾਨ ਹੈ ਤੁਹਾਡੇ ਜ਼ਵਾਰੇ ਅੱਲਾਹ ਦੇ ਜ਼ਵਾਰੇ ਨਬੀ ਫਰਮਾਉਂਦੇ ਹਾਂ ਐਡਾ ਮਰਤਬਾ ਹੈ ਤੁਹਾਡੇ ਜ਼ਵਾਰੇ ਅੱਲਾਹ ਦੇ ਜ਼ਵਾਰੇ ਕਿਹੜਾ ਬੰਦਾ ਤਵੱਜੋ 'ਚ ਹੈ ਫਰਮਾਇਆ ਬਾਰ ਬਾਰ ਜੋ ਪੁੱਛਦੇ ਪਏ ਗੌਰ ਨਾਲ ਸੁਣ ਮੇਰੇ ਹੁਸੈਨ ਦਾ ਜ਼ਵਾਰ ਮੇਰਾ ਵੀ ਜ਼ਵਾਰ ਹੈ ਅੱਲਾਹ ਦਾ ਵੀ ਜ਼ਵਾਰ ਹੈ ਇਸ ਤੋਂ ਇਲਾਵਾ ਮੇਰੇ ਹੁਸੈਨ ਦੀ ਇੱਕ ਜ਼ਿਆਰਤ 10 ਹੱਜ ਮਕਬੂਲਾ ਦੇ ਬਰਾਬਰ ਹੈ ਉਸ ਆਖੇ 10 ਹੱਜਾਂ 10 ਨਬੀ ਫਰਮਾਏ 20 ਹੱਜਾਂ ਦੋ ਬੰਦੇ ਮੈਂ ਤਾੜੀ ਖੜਾ ਜਿਹੜੇ ਨਹੀਂ ਪਏ ਹਲਦੇ ਭਾਵੇਂ ਤਾਂ ਅੰਮਾ ਨਾਲ ਰਲਦੇ ਮਿਲਦੇ ਨੇ ਬੇਸ਼ੁਮਾਰ ਮਦਦ ਉਸ ਆਖੇ 20 ਹੱਜਾਂ ਨਬੀ ਵੱਧਦਾ ਪਏ ਤੂੰ ਸਾਨਾ ਘਟਾਏ 20 ਹੱਜਾਂ ਨਬੀ ਫਰਮਾਏ 30 ਹੱਜਾਂ 30 ਹੱਜਾਂ ਨਬੀ ਫਰਮਾਏ 40 ਹੱਜ ਉਸ ਆਖੇ 40 ਹੱਜ ਨਬੀ ਫਰਮਾਏ 50 ਹੱਜ ਉਸ ਆਖੇ 50 ਹੱਜ ਨਬੀ ਫਰਮਾਏ 60 ਹੱਜ ਫਸਾ ਕਰਤਾ ਤਾਂ ਅੰਮਾ ਚੁੱਪ ਕਰ ਗਈ ਅੰਮਾ ਚੁੱਪ ਕਰ ਗਈ ਨਬੀ ਫਰਮਾਏ ਹੁਣ ਪੁੱਛ ਉਸ ਆਖੇ ਮੈਂ ਕਿ ਪੁੱਛਾਂ ਮੈਂ ਇੱਕ ਦਫਾ ਪੁੱਛਦੀ ਹਾਂ ਤੁਹਾਡਾ ਹਾਕਾ ਵੱਧ ਪੈਂਦੇ ਸੁਣਾਏ ਬਾਈ ਸੁਣਾਏ ਉਸ ਆਖੇ ਸਵਾਬ ਨਾ ਪੁੱਛਦੇ ਸੁਣਨਾ ਬਾਈ ਗੱਲ ਪੁੱਛਦੇ ਹਾਂ ਨਬੀ ਫਰਮਾਏ ਬਾਈ ਪੁੱਛਾ ਆਖਣ ਲੱਗੀ ਇਹ ਫਰਮਾਓ ਇਹ ਸਵਾਬ ਜੋ ਵਧਾਉਂਦੇ ਗਏ 10 20 30 40 50 60 ਇਹ ਆਪੂ ਵਧਾਇਆ ਵੇ ਜਾਂ ਉਹਦੀ ਮਰਜ਼ੀ ਨਾਲ ਸਾਰੇ ਬੋਲੋ ਅੱਲਾ ਤੁਹਾਡੀ ਜ਼ਿੰਦਗੀ ਕਰੇ ਨਬੀ ਪਾਕ ਨੇ ਫਰਮਾਇਆ ਮਾ ਯੰਤ ਕੋ ਅਨਿਲ ਹਵਾ ਇਨ ਹੋਵਾ ਇਲਾ ਵਾਹਯੂ ਯੂਹਾ ਨਬੀ ਫਰਮਾਇਆ ਮੈਂ ਤਾਂ ਉਸ ਵੇਲੇ ਤਈ ਜ਼ਬਾਨ ਹਲੈਂਦਾ ਹੀ ਨਾ ਜੇ ਤਈ ਆਰਡਰ ਨਾ ਸਾਰੇ ਆਖੋ ਯਾਰ ਅਮਾ ਨਬੀ ਫਰਮਾਇਆ ਤਰੀਕੇ ਨਾਲ ਪੁੱਛ ਕਿੱਦਾਂ ਹੀ ਨਾ ਤਮਾ ਤੂੰ ਗੌਰ ਨਾਲ ਸੁਣ ਮੇਰੇ ਹੁਸੈਨ ਦੀ ਇੱਕ ਜ਼ਿਆਰਤ ਇਹ ਬਈ ਨਿੰਦਰ ਦਾ ਵੇਲਾ ਹੈ ਤੂੰ ਸਾਡਾ ਸੁਣ ਈ ਵੇਲੇ ਬਿਬਖਤਾ ਨਿੰਦਰ ਪਾਉਂਦਾ ਨਬੀ ਫਰਮਾਇਆ ਮੇਰੇ ਹੁਸੈਨ ਦੀ ਇੱਕ ਜ਼ਿਆਰਤ 60 ਨਹੀਂ 70 ਹੱਜ ਮਕਬੂਲਾ ਦੇ ਬਰਾਬਰ ਏ ਮੈਂ ਅੱਗੇ ਕਦਾ ਨਹੀਂ ਆਖਾ ਅੱਜ ਆਹਦਾ ਪਿਆ ਮੈਂ ਉਹ ਬੰਦਾ ਦੇਖਣਾ ਚਾਹੁੰਦਾ ਜਿਹਦੇ ਮੂੰਹ ਚੋਂ ਯਾਰੀ ਨਹੀਂ ਨਿਕਲਦਾ ਵੱਧ ਕੋਈ ਗੜਬੜ ਹੈ ਨਬੀ ਪਾਕ ਸੁਣ ਜੁਮਲਾ ਏਡਾ ਬੁਲੰਦ ਏ ਨਬੀ ਪਾਕ ਨੇ ਫਰਮਾਇਆ ਆਮ ਹੱਜ ਨਹੀਂ ਅੱਲਾ ਵਾਸਤੇ ਗੌਰ ਕਰਾਏ ਨਬੀ ਨੇ ਫਰਮਾਇਆ ਮੇਰੇ ਹੁਸੈਨ ਦੀ ਇੱਕ ਜ਼ਿਆਰਤ 70 ਹੱਜ ਮਕਬੂਲਾ ਦੇ ਬਰਾਬਰ ਏ ਆਮ ਹੱਜ ਨਹੀਂ ਆਮ ਹੱਜ ਨਹੀਂ ਹਾਜੀ ਨੇ ਉਹ ਹੱਜ ਯਾ ਮੈਂ ਮੁਹੰਮਦ ਨਾਲ ਕੀਤੀ ਹੋਵੇ ਯਾ ਅਲੀ ਨਾਲ ਕੀਤੀ ਹੋਵੇ ਯਾ ਅਲੀ ਅੱਲਾ ਜ਼ਿੰਦਗੀ ਕਰੇ ਅੱਲਾ ਜ਼ਿੰਦਗੀ ਕਰੇ ਮਿਹਰਬਾਨੀ ਅਜ਼ਮਤ ਦਾ ਪਤਾ ਲੱਗਾ ਨੇ ਹਾਜੀ ਨੇ ਉਹ ਹੱਜ ਯਾ ਮੈਂ ਮੁਹੰਮਦ ਨਾਲ ਕੀਤੀ ਹੋਵੇ ਆਹਾ ਹਾ ਯਾ ਅਲੀ ਨਾਲ ਇੱਕ ਜੁਮਲਾ ਵੀ ਆਖੂ ਚਾ ਥੋੜ੍ਹਾ ਜਿਹਾ ਮੈਂ ਇਹ ਜੁਮਲੇ 'ਤੇ ਪਰਦਾ ਦੇਵਣਾ ਤੁਸਾਂ ਥੋੜ੍ਹੀ ਜਿਹਾ ਜ਼ਿਹਨ ਬੁਲੰਦ ਕਰਨਾ ਹਾਲਾਤ ਹੀ ਹੋ ਜਾਣ ਅਤੇ ਪੂਰੀ ਦੁਨੀਆ ਵਿੱਚ ਦਿਸਦੀ ਪਈ ਹੈ ਹਰ ਸ਼ੈ ਅਤੇ ਤੁਸਾਂ ਥੋੜ੍ਹਾ ਜਿਹਾ ਹੀ ਮੈਂ ਫਿਕਰ ਬੁਲੰਦ ਕਰਨੀ
ਛੇਵੇਂ ਇਮਾਮ ਕੋਲੋਂ ਇੱਕ ਮੋਮਿਨ ਆਇਆ ਖੜਾ ਹੈ, ਉਹ ਆਖਦਾ ਹੈ ਮੌਲਾ ਹੱਜ ਕਿਤਨੇ ਦਫ਼ਾ ਜ਼ਿੰਦਗੀ ਵਿੱਚ ਵਾਜਿਬ ਹੈ? ਮੌਲਾ ਫਰਮਾਇਆ ਇੱਕ ਦਫ਼ਾ ਹੱਜ। ਲੱਖਾਂ ਕਰੋੜਾਂ ਅਰਬਾਂ ਖਰਬਾਂ ਪਤੀ ਹੋਵੇ ਹੱਜ। ਅੱਛਾ ਮੌਲਾ ਇੱਕ ਸਾਲ ਉਹ ਹੱਜ ਕਰ ਆਏ, ਇੱਕ ਸਾਲ ਹੱਜ ਬਿਸਮਿਲ੍ਲਾਹ ਦੇ ਨਾਲ, ਇੱਕ ਸਾਲ ਉਹ ਹੱਜ। ਦੇਖੋ ਮੈਂ ਆਖਿਆ ਨੁਕਤੇ ਕੋ ਨਹੀਂ ਵੀ ਚੁਟਕਲੇ ਕੋ ਨਹੀਂ, ਹੱਜ ਇੱਕ ਸਾਲ ਕਰੇ, ਬਹਿ ਸਾਲ ਵਾਤੂ ਦਾ ਰੂਹ ਬਣ ਗਈ ਹੈ। ਹੁਣ ਉਹ ਹੱਜ 'ਤੇ ਵੰਨੇ ਕਰਬਲਾ ਮੁਅੱਲਾ ਵੰਨੇ। ਸੁਬਹਾਨ ਸੁਬਹਾਨ ਅੱਲਾ ਜ਼ਿੰਦਗੀ ਕਰੇ। ਮੌਲਾ ਫਰਮਾਇਆ ਅਗਰ ਹੱਜ ਵਾਜਿਬ ਕਰ ਚੁੱਕਾ ਹੈ ਨਾ, ਉਹ ਕਰਬਲਾ ਵੰਨੇ। ਤੀਜੇ ਸਾਲ ਕਰਬਲਾ, ਚੌਥੇ ਸਾਲ ਕਰਬਲਾ, ਪੰਜਵੇਂ ਸਾਲ, ਛੇਵੇਂ ਸਾਲ, ਸੱਤਵੇਂ ਸਾਲ। ਮੌਲਾ ਫਰਮਾਏ ਰੱਬ ਜਿਤਨੀ ਜ਼ਿੰਦਗੀ ਅਤਾ ਫਰਮਾਵੇ ਹੱਜ ਵਾਜਿਬ ਤੋਂ ਬਾਅਦ, ਜਦੋਂ ਹੀ ਫਰੇ ਕਰਬਲਾ ਜਾਵੇ। ਬਿਸ਼ਮਿਲ ਉਸ ਆਖੇ ਲੇਮਾ, ਉਸ ਵਜ੍ਹਾ ਪੁੱਛੀ, ਉਸ ਵਜ੍ਹਾ ਪੁੱਛੀ ਲੇਮਾ। ਉਸ ਆਖੇ ਕਿਉਂ ਬਾਬਾ ਤੂੰ ਸੌ ਸਾਲ ਜੋ ਜ਼ਿੰਦਗੀ ਕਰਬਲਾ? ਮੌਲਾ ਫਰਮਾਇਆ ਹਾਂ ਲੇਮਾ, ਸਮਝਣ ਵਾਲਾ ਜੁਮਲਾ। ਉਸ ਆਖੇ ਕਿਉਂ? ਮੇਰਾ ਮੌਲਾ ਸਾਦਿਕ ਫਰਮਾਇਂਦੇ, ਗੌਰ ਨਾਲ ਸੁਣ, ਬੈਤੁੱਲਾਹ ਦੀ ਜ਼ਿਆਰਤ 'ਤੇ ਹਰ ਕੋਈ ਵਹਿੰਦਾ, ਹੁਣ ਮੈਂ ਖੋਲ ਕੇ ਤਾਂ ਗਾਲ ਨਾ ਪਿਲਾ ਸਕਦਾ, ਬੈਤੁੱਲਾਹ ਦੀ ਜ਼ਿਆਰਤ 'ਤੇ ਵਰਤਿਕ ਦਵਾ ਦਾ ਪੀਆਂ, ਬੈਤੁੱਲਾਹ ਦੀ ਜ਼ਿਆਰਤ 'ਤੇ ਹਰ ਕੋਈ ਵਹਿੰਦਾ। ਮੈਂ ਇਮਾਮ ਸਾਦਿਕ ਪਿਆਦਾ, ਮੇਰੇ ਡਾਡੇ ਹੁਸੈਨ ਦੀ ਜ਼ਿਆਰਤ 'ਤੇ ਫਕਤ ਹਲਾਲ ਹੀ ਜਾ ਸਕਦਾ। ਮੌਲਾ ਜ਼ਿੰਦਗੀ ਕਰੇ, ਮੌਲਾ ਜ਼ਿੰਦਗੀ ਕਰੇ, ਮੌਲਾ ਜ਼ਿੰਦਗੀ ਕਰੇ। ਇੱਕ ਹਦੀਸ ਬਈ ਪੜ੍ਹੂ ਜਾ, ਅੱਲਾ ਤੁਹਾਡੀ ਜ਼ਿੰਦਗੀ ਕਰੇ, ਅੱਲਾ ਸਲਾਮਤ ਰੱਖੇ। ਮੌਲਾ ਹੁਸੈਨ ਦੀ ਜ਼ਿਆਰਤ ਦਾ ਇਹ ਮੈਂ ਮਹਦੂਦ ਹਦੀਸਾਂ ਖੜਾ ਸੁਣਵਾਂਦਾ। ਮੌਲਾ ਹੁਸੈਨ ਦੀ ਆਪਣੀ ਜ਼ਰੀ 'ਤੇ ਹਦੀਸ ਜਿਹੜੀ ਲਿਖੀ ਖੜੀ ਹੈ ਇਮਾਮ ਰਜ਼ਾ ਦੀ ਤਰਫੋਂ, ਮੌਲਾ ਫਰਮਾਇੰਦੇ 90,000 ਹੱਜ ਮਕਬੂਲਾ ਦਾ ਸਵਾਲ। ਅਗਰ ਤੁਹਾਡੇ ਜ਼ਹਿਨ ਬੁਲੰਦ ਦਿਨ ਤਾਂ ਬੁਲੰਦ ਹਦੀਸ ਬਈ ਸੁਣਵਾਵਾਂ। ਰਸੂਲ ਪਾਕ ਨੇ ਫਰਮਾਇਆ, ਉਹ ਪੁੱਛਣ ਵਾਲੀ, ਉਹ ਮੁਸਲਮਾਨਾਂ ਦੀ ਅੰਮਾ, ਗੌਰ ਨਾਲ ਸੁਣ, ਤੇਰੀ ਜ਼ਿੰਦਗੀ ਹੋਵੇ, ਸਿਰ ਨਾ ਹਲਾਏ ਨਹੀਂ ਤਾਂ ਰਾਸ਼ਾ ਥੀ ਵਹਿੰਦਾ, ਤੇਰੀ ਜ਼ਿੰਦਗੀ ਹੋਵੇ, ਮੈਂ ਵੀ ਤੇਰੇ ਸਾਹਮਣੇ ਮੌਜੂਦ ਹੋਵਾਂ। ਜਿਵੇਂ ਦਿਲ ਨਾਲ ਹੁਸੈਨ ਦੀ ਜ਼ਿਆਰਤ ਦਾ ਸਵਾਬ ਪੁੱਛਦੀ ਬੈਠੀ ਏ, ਇਵੇਂ ਪੁੱਛਦੀ ਰਾਵੇ, ਕਿਆਮਤ ਦਾ ਨੀ ਤਲੂ ਹੋ ਸਕਦਾ, ਜ਼ਿਆਰਤ ਦਾ ਸਵਾਬ ਨਹੀਂ ਮੁੱਕ ਸਕਦਾ। ਮੌਲਾ ਜ਼ਿੰਦਗੀ ਕਰੇ ਯਾ ਅਲੀ ਆਖਣ ਵਾਲਾ ਨੂੰ ਗੌਰ ਹੈ। ਅਗਲਾ ਜੁਮਲਾ, ਅਗਲੀ ਹਦੀਸ ਫਰਮਾਇਆ, ਅਸਾਰੀ ਜ਼ਿਆਰਤ ਦਾ ਕਸਦ ਕਰਕੇ ਜਿਹੜਾ ਜ਼ਾਇਰ ਘਰੋਂ ਟੁਰ ਪੋਵੇ, ਅਗਰ ਉਹਦੀ ਜ਼ਿੰਦਗੀ ਲੋਹੇ ਮਹਫੂਜ਼ 'ਤੇ ਮੁੱਕ ਗਈ ਹੋਵੇ, ਸਾਡੀ ਜ਼ਿਆਰਤ ਦਾ ਸਦਕਾ ਅੱਲਾ ਉਹਦੀ ਜ਼ਿੰਦਗੀ ਵਧਾ ਦਿੰਦਾ।
ਮੈਂ ਕਿਬਲਾ ਮੌਲਾ ਜੀ ਨੇ ਕੀ ਕਰੇ ਸਾਰਿਆਂ ਦੇ, ਮੈਂ ਕਿਬਲਾ ਇੱਕ ਜਗ੍ਹਾ 'ਤੇ ਫਰਮਾਨ ਪਾਕ ਪੜਿਆ, ਅੱਗੋਂ ਬੈਠਾ ਹੀ ਜਿਵੇਂ ਹੁਣ ਵੀ ਹੁਜੀ ਅਤੇ ਮੋਮਿਨ ਸਾਡੇ ਨਾਲ ਮੁਹੱਬਤ, ਪੁਰਾਣੀ ਮੁਹੱਬਤ ਕਰਨ ਵਾਲੇ ਅਜ਼ੀਜ਼ ਭਾਈ ਬਜ਼ੁਰਗ ਬੈਠੇ, ਉਹ ਇੱਕ ਮੇਰਾ ਮੁਹੱਬਤ ਵਾਲਾ ਬੰਦਾ ਬੈਠਾ ਹੈ, ਉਹ ਬੋਲ ਪਿਆ। ਉਸ ਆਖਿਆ ਸਹੀ ਤਾਂ ਜਿਹੜੇ ਉੱਥੇ ਵੰਜ ਕੇ ਮਰ ਪੈਂਦੇ ਨੇ, ਅਮਰ ਦੀ ਉਸਦਾ ਕਿ ਸਹੀ ਤੁਸਾਂ ਆਦਿਓ ਜ਼ਿੰਦਗੀ ਵੱਧ ਪੈਂਦੀ ਹੈ ਅਤੇ ਜਿਹੜੇ ਉੱਥਾਂ ਬਈ ਸਵਾਲ ਤਾਂ ਹੁੰਦਾ ਠੀਕ ਹੈ, ਸੁਣਦੇ ਬੈਠੇ ਹੋ ਸਾਰੇ, ਸਵਾਲ ਤਾਂ ਹੁੰਦਾ ਠੀਕ ਹੈ ਅਤੇ ਫੌਰਨ ਥੀ ਆ, ਅਤੇ ਮੈਂ ਕੋਈ ਪਹਿਲੇ ਜਵਾਬ ਇਹਦਾ ਲਿਖੀ ਤਾਂ ਨਾਮ ਹੀ ਖੜਾ ਨਾ, ਹਾਂ ਲੇਕਿਨ ਐਸਾ ਜਵਾਬ ਮੌਲਾ ਭੇਜਾ ਜਿਹੜਾ ਬਿਲਕੁਲ ਜਵਾਬ ਹੈ। ਉਸਦਾ ਕਿ ਸਾਈਂ ਜਿਹੜੇ ਉੱਥੇ ਜਾ ਕੇ ਮਰ ਪੈਂਦੇ ਨੇ, ਮੈਂ ਕਹਾਂ ਮੇਰਾ ਕਮਲਾ ਸੰਗਤੀ ਉੱਥੇ ਜਾ ਕੇ ਉਹ ਮਰਦੇ ਨੇ ਜੇ ਕੋ ਹੁਸੈਨ ਚਾਹੁੰਦਾ ਮੇਰੇ ਕੋਲ ਰਾਵੇ, ਹੈਦਰੀ ਮਰਜ਼ੀ ਹੈ ਹੁਸੈਨ, ਹੁਸੈਨ ਦੀ ਮਰਜ਼ੀ, ਹੁਸੈਨ ਜੋ ਚਾਹੁੰਦਾ ਇੱਥਾਂ ਹੀ ਰਾਵੇ, ਬਿਸਮਿਲ੍ਲਾ ਤਵਾਤੋਂ ਕੋ ਤਾਂ ਰਾਵਣਾ ਗੌਰ ਹੈ। ਮੌਲਾ ਫਰਮਾਏ ਜ਼ਿੰਦਗੀ ਵੱਧ ਵੈਂਦੀ ਹੈ। ਮੇਰੇ ਮੌਲਾ ਇਮਾਮ ਏ ਸੱਜਾਦ ਦਾ ਸਹਾਬੀਏ ਨਾ ਜਾਂਦਾ ਇਬਰਾਹੀਮ ਏ, ਅੱਗੋਂ ਦੋ ਰਵਾਇਤਾਂ ਨੇ, ਇੱਕ ਰਵਾਇਤ ਬਲਖ ਬੁਖਾਰਾ ਦੇ ਰਹਿਣ ਵਾਲਾ ਹੈ, ਬਈ ਰਵਾਇਤ ਇਸਫਹਾਨ ਦੇ ਰਹਿਣ ਵਾਲਾ ਹੈ। ਇਹ ਹਰ ਸਾਲ ਮੱਕਾ ਆਉਂਦਾ ਹਜ ਕਰੇਂਦਾ, ਮਦੀਨੇ ਆ ਕੇ ਮੌਲਾ ਦੀ ਜ਼ਿਆਰਤ ਕਰੇਂਦਾ, ਮੱਕਾ ਆਉਂਦਾ ਮਦੀਨੇ ਬੱਕਾ ਆਉਂਦਾ। ਏਡਾ ਮੁਖਲਿਸ ਮੂਮਿਨ ਹਾਈ ਜੋ ਤੀਜੇ ਸਾਲ ਇਮਾਮ ਸਜਾਦ ਫਰਮਾਏ ਹੁਣ ਤੂੰ ਮੇਰਾ ਸਹਾਬੀ ਨਹੀਂ, ਅੰਤਾ ਅਖੀ ਤੂੰ ਮੇਰਾ ਫੇਰਾ। ਉਹ ਕਿਆ ਅਜ਼ਮਤ ਹੈ ਉਹ ਬੰਦੇ ਦੀ, ਉਹ ਜੇ ਕੋਈ ਇਮਾਮ ਸਜਾਦ ਫੇਰਾ ਸਾਡੇ, ਕਿਆ ਸ਼ਾਨ ਹੈ, ਤੂੰ ਮੇਰਾ ਆਖੋ ਚਾ, ਤੁਸਾਂ ਹੀ ਆਖੋ ਚਾ। ਉਹ ਸ਼ਾਲਾ ਇਹੋ ਜਿਹਾ ਅਸਲੀ ਮੂਮਿਨ ਬਣੋ, ਨਕਲੀ ਅਤੇ ਫਸਲੀ ਨਾ, ਇਮਾਮ ਫੇਰਾ ਸਾਡੇ, ਅਤੇ ਇਮਾਮ ਜੇਕੋ ਭਿਰਾ ਛੱਡੇਂਦਾ ਉਹ ਭਿਰਾ ਬਣਨ ਦੇ ਕਾਬਿਲ ਹੁੰਦਾ ਹੈ, ਤਾਂ ਇਮਾਮ ਅਸਾਂ ਤਾਂ ਇਵੇਂ ਬਣਾ ਦਿੰਦੇ ਹਾਂ ਨਾ। ਇਹ ਤਫਸੀਰ ਨਾ ਮੈਂ ਨਾ ਚਾਹੁੰਦਾ, ਤੂੰ ਮੇਰਾ ਭਿਰਾ। ਘਰ ਜੋ ਪਹੁੰਚਾ ਨਾ ਘਰ, ਬੀਵੀ ਆਖਸ ਗਿਆ ਮੈਂ ਮੌਲਾ ਕੋਲ, ਗਿਆ ਮੈਂ, ਤੂੰ ਤਾਂ ਹਰ ਸਾਲ ਬੜੇ ਤੋਹਫੇ ਤਾਇਫ ਮਾਲੋ ਮਤਾ ਹਦਾਇਆ ਦੇ ਆਉਂਦਾ, ਪੀਰ ਹੀ ਕਦੇ ਕਰਮ ਨਵਾਜ਼ੀ ਕੀਤੀ ਹੈ। ਕਈ ਕਈ ਬਖੀਲ ਔਰਤਾਂ ਇਵੇਂ ਆਦੀਆਂ, ਤੁਸਾਂ ਚੁੱਪ ਕਰ ਗਏ ਹੋ, ਤੂੰ ਤਾਂ ਪੀਰ ਕੋ ਰਜਾਈ ਖਾਣਾ, ਤੂੰ ਤਾਂ ਪੀਰ ਦਾ ਘਰ ਭਰੀ ਖਾਣਾ, ਇੰਜੇ ਮੋਮਿਨ ਆਖੇ ਉਸ ਖੋਤੀ ਖਾਮੋਸ਼, ਇਸ ਤੋਂ ਜ਼ਿਆਦਾ ਜ਼ਬਾਨ ਦਰਾਜ਼ੀ ਮੇਰੇ ਮੌਲਾ ਦੇ ਮੁਤਲਕ ਨਾ ਕਰੇ। ਆਖਣ ਲੱਗੀ ਕਿੱਥਾਂ ਇਸ ਪਹਾਨ, ਕਿੱਥੇ ਮਦੀਨਾ, ਹਕਲ ਮਾਰ ਕੇ ਦਿਓ ਅਸਾਂ ਜੇ ਨਹੀਂ, ਐਨ ਮੁਮਕਿਨ ਹੈ ਜਿਹੜੀ ਗੱਲ ਤੈਂ ਮੇਰੇ ਨਾਲ ਇਸ ਫਹਾਨ ਘਰ 'ਚ ਬਹਿ ਕੇ ਕੀਤੀ ਹੈ ਉਹ ਮਦੀਨੇ ਬਹਿ ਕੇ ਸੁਣਦਾ ਬੈਠਾ ਹੋ। ਓਏ ਹਕਾਇਕ ਸੁਣੇ ਕਰੋ, ਹਕਾਇਕ ਹਕਾਇਕ ਸੁਣੇ ਕਰੋ, ਫਲਸਫੇ ਮੰਤਕ ਮਜਲਿਸ ਦੀ ਨਹੀਂ, ਫਲਸਫਾ ਮੰਤਕ ਮੈਂ ਬਿਆਨ ਪੜ੍ਹਾਏ, ਮੈਂ ਫਲਸਫਾ ਮੰਤਕ ਪੜ੍ਹਾਏ, ਮੈਂ ਪੜ੍ਹਾਏ ਦਰਸ਼ਨ, ਮਗਰ ਸ਼ਰੀ ਤੌਰ 'ਤੇ ਫਲਸਫਾ ਔਰ ਮੰਤਕ ਆਇਮਾਂ ਦੇ ਉੱਤੇ ਜਾਇਜ਼ ਨਹੀਂ, ਕਿਉਂਕਿ ਫਲਸਫਾ ਔਰ ਮੰਤਕ ਇੱਛ ਹੁੰਦੇ ਕਿਆਸ, ਅਤੇ ਕਿਆਸ ਕਰਨਾ ਹਰਾਮ ਹੈ। ਅਵਲ ਮਨ ਕਾਸ ਫਹੋਆ ਇਬਲੀਸ, ਸਭ ਤੋਂ ਪਹਿਲੇ ਕਿਆਸ ਕਰਨ ਵਾਲਾ ਇਬਲੀਸ ਥਾ। ਇਸ ਵਾਸਤੇ ਮੈਂ ਹਦੀਸ ਜਾਂ ਰਿਵਾਇਤ ਦਾ ਸਹਾਰਾ ਦਿੰਦਾ ਜਾਂ ਕੁਰਾਨ ਦਾ। ਗੌਰ ਹੈ, ਚੌਥੇ ਸਾਲ ਮੱਕੇ 'ਚੋਂ ਮਦੀਨੇ ਆਇਆ, ਮੌਲਾ ਦੀ ਜ਼ਿਆਰਤ 'ਤੇ ਆਇਆ, ਖਾਣਾ ਆ ਗਿਆ, ਮੌਲਾ ਫਰਮਾਇਆ ਇਬਰਾਹੀਮ ਭਰਾ ਖਾਣਾ ਮੇਰੇ ਨਾਲ ਖਾਵੇ, ਪਵਾ ਦਿਖਾਏ ਮੈਡੋ ਪਵਾਂ ਦੀ ਇਬਰਾਹੀਮ ਸਿਰਾਂ ਦੀ ਮੇਰਾ ਮੌਲਾ ਨੌਕਰ ਤਸ਼ਤ ਕਹਿੰਦਾ ਹੈ। ਇਹ ਹਰ ਜਿਸ ਕਿਤਾਬ ਵਿੱਚ ਮੌਲਾ ਇਮਾਮ ਸਜਾਦ ਦੇ ਹਾਲਾਤ ਹਨ ਨਾ, ਉੱਥੇ ਰਿਵਾਇਤ ਮੌਜੂਦ ਹੈ। ਮੌਲਾ ਇਮਾਮ ਅਲੈਹ ਸਲਾਤ ਵਸਲਾਮ ਦਾ ਨੌਕਰ ਤਸ਼ਤ ਕਹਿੰਦਾ ਹੈ, ਹੱਥ ਧੁਆ ਇਬਰਾਹੀਮ, ਉੱਠੀ ਹੱਥ ਧੁਆ ਮੇਰੇ ਇਬਰਾਹੀਮ, ਹੱਥ ਧੁਆਏ ਮੌਲਾ ਦੇ ਹੱਥਾਂ ਦੇ ਧੋ ਨਾਲ ਤਸ਼ਤ ਭਰੀ ਜੀਏ। ਤਵੱਜੋ ਹੈ,
आदे मौला तश्त भरी गे पानी नाल, मौरा फरमाए पानी नहीं बल या कोटोन अहमर। बोलो सुर्ख याकूत इब्राहिम देखे थे याकूत बिया तश्त है, मौला पानी नाल भरी गए, मौला फरमाए पानी नहीं बल दुर्रोन अबियस सफेद दुर्रन। त्रीजा तश्त है बिस्मिल्ला, मौला पानी नाल भरी गए, मौला फरमाए पानी नहीं बल दुर्रोन अखजर सब्ज दुर्रन। त्रै तश्त हटे त्रै दिहाड़े मौला का मेहमान रहा वन लगे ना, ये हूँ समझण वाली गल है। जैसे जहन च मेरी अद्धे घंटे 35 मिनट की तकरीर है, उन्होंने रूहानी लुत्फ और कैफा सी जुमला सुनना वन लगे। मौला आखे याकूत अहमर भी तेरे, ये सफेद दुर भी तेरे, ये दुर अखजर सब्ज दुर भी तेरे। आदे मौला एडी करम नवाजी अगे तक कदी ना वे की थी। सुन सो मेरे इमाम दा दस्ते इमामत बुलंद होया, इब्राहिम दा मोंडा पकड़ के हिलाया अते फरमाया भाई इब्राहिम साले गुजस्ता मेरी जियारत करके जड़ा घर पहुंचा हाँ मैं, जो कुछ तेरी बीवी ने तेको मेरे मुतलक आखा है तो कै समझे दे मैं सज्जाद ना जानदा। बिस्मिल्लाह, कोई शह साडे कोल छुपी हुई नहीं, ओ जल्दी बोल पइए। असा कहंदा एहसान रखण वाली हाय है मखलूक ने घर आया। बिस्मिल्लाह जल्दी बोल पइए, घर आया ए याकूत अहमर ए सफेद दुर ए सब्ज दुर कहंदी तन मौला सारी गल दसाई। आदि तेरे कोल इत्थे माफी मंगदियां, साईं कोल तोड़ वन के माफी मंग। पंजवें साल मियाँ बीवी इकट्ठा हज किया है, हज करके इकट्ठे मदीने आए, मदीने आके बिस्मिल्लाह मदीने आके शादात मोमिनीन मौला दे कोलू जुमला सुन ले। हाले मौला कोल पहुंचे नैन रिवायत है, हाले मौला कोल पहुंचे नैन इंदी बीवी की तबीयत खराब हो, इब्राहिम की बीवी मर गई। उत्ते कपड़ा दितस उबाले कदम चा के मौला खोल आए, जुमला सुन लै भाई इब्राहिम आ गए आ गए। मौला फरमाते हैं घरों ते दो टुरे आ गए, हाय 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 ओयो जिया पेशवा बनाओ जिन्हों मुरीदा दे घर का पता हो, तो उन्हें को बनाई वे जिन्हें को अपने घर का पता ही कोई नहीं, दो टुरे आते मौला जी तुम्हें यह पता है घरों दो टुरे से तो बस ये भी पता उस दूजे नाल के बनी वो तुहाड़ी मुरीदनी मर गई है। मेरे मौला दा चेहरा सुरख होया, फरमाए इब्राहिम इजराइल दी जुरत ही नहीं मेरी जायरा दरू मेरी जियारत तो पहले कब्ज कर ले। वन घिन्ना वन घिन्ना इब्राहिम आवे तो उठी बैठी ते मौला दे ना दी तस्बी पढ़ती बैठी, जिंदा हो गई। उस आखे हाँ किवें अके आसमान चहारम दे उते मेरे रूह को इजराइल घिन के गिए, अचानक एक खूबरू जवान जाहिर थे सिया अमामा है या बाबर दोष है जबीन मुबीन चु नूर दियाँ शोई पियाँ निकल दिया हैं। इजराइल कुएं झुक के सलाम कीता है जिमें शरीफ नौकर अपने सरदार को सलाम, मेरे देखना सरदार को सलाम करें दे। फिर आखे उस जवान आखे इजराइल इंदा जो रूह कब्ज की तई सारी जियारत कर गई है। इजराइल आखे साई लोहे महफूज ते मैं वेखे इंदी जिंदगी खत्म हो गई है। वो जवान आखे दोबारा वेख, इजराइल डिठे शर्म कोलो सर झुकाए। उस जवान पूछे हुण आवाज आई तेरी जियारत दा सदका अल्लाह इंदे 30 साल वधा छो। सारे बोलो या इली अल्लाह जिंदगी करे 30 साल। अच्छा आ मौला पैसे नहीं देना, मियाँ बीवी चल पे दरवाजा अबोर कीता, मौला सियाने खड़े हैं इब्राहिम दी जौजा दी निगाह पाई। बिस्मिल्ला
ਦੇਧੇ ਦੌੜ ਪਈ, ਸ਼ੌਹਰ ਤੋਂ ਪਹਿਲੇ ਦੌੜ ਪਈ, ਆ ਕੇ ਮੌਲਾ ਦੇ ਕਦਮੈਨ ਦੇ ਉੱਤੇ ਸਰ ਰੱਖਾ, ਆਖਣ ਲੱਗੀ ਇਬਰਾਹੀਮ ਵੱਲਜ਼ੀ ਨਫਸੀ ਬੇਯਦੇ, ਮੈਂ ਕੋ ਕਸਮ ਹੈ ਉਸ ਰੱਬ ਦੀ ਜਿਹਦੀ ਕਬਜ਼ਾ ਹੈ ਕੁਦਰਤ ਵਿੱਚ ਮੇਰੀ ਜਿੰਦ ਜਾਨ ਹੈ, ਚੌਥੇ ਆਸਮਾਨ ਦੇ ਉੱਤੇ ਝਿੜਕ ਦੇ ਕੇ ਇਜ਼ਰਾਈਲ ਨੂੰ ਮੇਰੇ ਰੂਹ ਨੂੰ ਵਾਪਸ ਲੌਟਾਵਣ ਵਾਲਾ ਇਹੋ ਜਵਾਨ ਹੈ। ਸਾਰੇ ਬੋਲੋ, ਮੌਲਾ ਜ਼ਿੰਦਗੀ ਕਰੇ। ਤੁਸਾਂ ਸਾਮੇਨ ਦੀ, ਆਜ਼ਾਦਾਰਾਨ ਦੀ, ਸਾਦਾਤ ਮੋਮਿਨੀਨ ਦੀ, ਬਾਨੀਆਨ ਦੀ, ਮੌਲਾ ਫਰਸ਼ ਅਜ਼ਾ ਮਨਜ਼ੂਰ ਫਰਮਾਵੇ। ਸੱਤ ਨਹੀਂ ਬਿਸਮਿਲਾ, ਤੁਹਾਡਾ ਜ਼ਹਿਨ ਨਹੀਂ ਮੋੜਨਾ ਚਾਹੁੰਦਾ, ਸੱਤ ਨਹੀਂ ਜਾਂ ਨੌ ਨਹੀਂ, ਮੌਲਾ ਦੇ ਮਹਿਮਾਨ ਰਹਿ। ਜਿਹੜੇ ਵੰਜਣ ਲੱਗੇ ਨ, ਮੌਲਾ ਆਪਣੇ ਮੂੰਹ ਸਾਡੇ ਬਿਹਰਾ ਨੂੰ ਬੜੇ ਤੋਹਫੇ ਤਹਾਇਫ ਦਿੱਤੇ। ਮਦੀਨੇ ਦੇ ਬਾਹਰੋਂ ਮੇਰਾ ਇਮਾਮ ਛੋੜਨ ਆਇਆ, ਇੱਕ ਬੜਾ ਘਾਟਾ ਅਤੇ ਘਨਾ ਜਿਹਾ ਦਰਖਤ ਆਈ ਜਿੱਥਾਂ ਸ਼ਰੀਫ ਮੇਜ਼ਬਾਨ ਆਪਣੇ ਸ਼ਰੀਫ ਮਹਿਮਾਨਾਂ ਨੂੰ ਅਲਵਿਦਾ ਆਦੇ ਹਨ। ਇੱਥਾਂ ਛੋੜਨ ਆਇਆ ਮੇਰਾ ਇਮਾਮ, ਸਾਦਾਤ ਮੋਮਿਨੀਨ ਸਲਾਮ ਦੁਆ ਕਰਕੇ ਕਦਮੈਨ 'ਤੇ ਹੱਥ ਰੱਖ ਕੇ ਇਬਰਾਹੀਮ ਅਤੇ ਉਹਦੀ ਜ਼ੌਜਾ ਟੁਰ ਪਏ। ਸੱਤਵੇਂ ਕਦਮ 'ਤੇ ਇਬਰਾਹੀਮ ਗਿਆ, ਬੀਵੀ ਦੋਡੇ ਕਿਆ ਦਈ ਦਾ ਫਟ ਚੰਦ ਕੰਮ, ਬਾਕਿਰ ਦੇ ਬਾਬੇ ਹੁਸੈਨ ਦੇ ਚੰਨ ਅਨੋਖੇ ਕੀਤਨ, ਏਡਾ ਰਹਾਇਆ ਨਸ ਰਹਾਇਆ ਬਹੁ ਸੀ, ਟਿਕਾਇਆ ਬਹੁ ਸੀ, ਬਿਸਮਿਲਾ ਬਿਸਮਿਲਾ, ਤੋਹਫੇ ਤਹਾਇਫ ਬਹੁ ਦਿੱਤੇ ਨੇ, ਬਿਸਮਿਲਾ ਕਰਾਂ, ਬਿਸਮਿਲਾ ਬਿਸਮਿਲਾ, ਇੱਥਾਂ ਕਦੇ ਛੋੜਨ ਨਹੀਂ ਆਇਆ। ਬਿਸਮਿਲਾ ਬੜੀ ਮਕਬੂਲ ਮਜਲੇ ਸੇ, ਕਦੇ ਇੱਥਾਂ ਛੋੜਨ ਨਹੀਂ ਆਇਆ, ਇਹਦੇ ਬਾਅਦ ਛੋੜਨ ਆਏ। ਇਬਰਾਹੀਮ ਆਦੇ ਦੇਖਾਂ ਤਾਂ ਸਹੀ ਖੜੇ ਨ ਜਾਂ ਲਗੇ ਗਏ, ਇਬਰਾਹੀਮ ਆਦੇ ਦੇਖਾਂ ਦਰਖਤ ਦੀ ਟੇਕ ਲੱਗ ਕੇ ਖੜੇ, ਸਾਡੋ ਦੇਖ ਦੇਖ ਕੇ ਰੋਂਦਾ ਖੜਾ ਹੈ, ਕਰ ਛੋੜੀ ਕਰੋ ਜੇ ਕੋ ਰੋਣ ਨਾ ਆਵੇ, ਹੈ ਤਾਂ ਬੰਦਾ ਤਬਾਕਾ ਦਾ ਮਾਨ ਹੈ ਕਰਨਾ। ਸੁਬਹਾਨ ਅੱਲਾਹ, ਰੋਂਦਾ ਖੜਾ ਇਬਰਾਹੀਮ, ਇਮਾਮ ਦਾ ਰੋਣ ਦੇਖ ਸਕਦਾ ਹੈ ਕਿ ਬਲਾ ਉਹਨਾਂ ਕਦਮਾਂ ਤੱਕ ਹੀ ਤਈ ਵੱਲ ਹੈ। ਭਾਈ ਇਬਰਾਹੀਮ ਇੱਕ ਗੱਲ ਦੱਸਾਂ, ਆਉਂਦੇ ਸਾਲ ਮਦੀਨੇ ਆਸੇ, ਬਿਸਮਿਲਾ ਬਿਸਮਿਲਾ, ਮੈਂ ਲੱਗਦਾ ਵਾਕ, ਆਉਂਦੇ ਸਾਲ ਮਦੀਨੇ ਆਸੇ, ਅਤੇ ਮੌਲਾ ਜੇ ਤਈ ਜ਼ਿੰਦਗੀ ਹੱਜ ਤਾਂ ਮੈਂ ਕੱਢਣ ਦੀ ਕਰ ਕੀਤੀ ਹੈ, ਮੈਂ ਮਦੀਨੇ ਆਉਂਦਾ ਰਾਸਾਂ, ਮੇਰੇ ਬਿਸਮਿਲਾ ਕਰਾਂ। ਸਾਦਾਤ ਗੈਰੇ ਸਾਦਾਤ ਮੇਰੇ ਇਮਾਮ ਦੀਆਂ ਹੰਝੋਂ ਲੁੜ ਪਈਆਂ, ਫਰਮਾਇਆ ਜ਼ਰੂਰ ਮਦੀਨੇ ਆਸੇ, ਅਦੇ ਜ਼ਰੂਰ ਆਸਾਂ। ਮਿੰਬਰ ਗਵਾਹ ਹੰਝੋਂ ਪਹੁੰਚ ਕੇ ਫਰਮਾਇਦੇ ਨੇ, ਅਗਰ ਆਇੰਦਾ ਸਾਲ ਮੇਰੀ ਜ਼ਿਆਰਤ ਦਾ ਸ਼ੌਕ ਹੋਵੀ, ਵਤ ਮਦੀਨੇ ਨਹੀਂ, ਮੈਂ ਕੋ ਸ਼ਾਮ ਆ ਗੋ। ਮੈਂ ਸ਼ਾਮ ਦਾ ਨਾਂ ਚਾਹਵਾਂ ਤੇ ਆਜ਼ਾਦਾਰ ਹੈ ਨਾ ਕਰਨ, ਬਿਸਮਿਲਾ ਮੈਂ ਕੋ ਬਿਸਮਿਲਾ ਬਿਸਮਿਲਾ ਬਿਸਮਿਲਾ, ਮੈਂ ਕੋ ਕਿੱਥਾਂ ਆ ਬੋਲੇ, ਸਾਰੇ ਇੱਕਦਮ ਨਾ ਚਾਹਟਾ ਕਿੱਥਾਂ ਆ ਬੋਲੇ, ਸ਼ਾਮ ਅਤੇ ਮੌਲਾ ਇਸਫਹਾਨ ਕੋਲੋਂ ਮੈਂ ਕੋ ਸ਼ਾਮ ਨੇੜੇ ਹੈ, ਮੌਲਾ ਮੈਂ ਸ਼ਾਮ ਵਿੱਚ ਲਗਾ ਸਾਂ। ਇਹ ਜੁਮਲਾ ਮੇਰਾ ਨਹੀਂ, ਬਜ਼ੁਰਗਾਂ ਦਾ ਜਿਹੜਾ ਹੁਣ ਪੜ੍ਹ ਰਿਹਾ, ਇਹ ਮੇਰਾ ਨਹੀਂ, ਇਹ ਮੇਰੇ ਬਜ਼ੁਰਗਾਂ ਦਾ ਜੁਮਲਾ। ਫਰਮਾਇੰਦੇ ਰਹਿੰਦੇ ਹਨ, ਕੁਝ ਇਮਾਮ ਸੱਜਾਦ ਇਬਰਾਹੀਮ ਨੂੰ ਆਖਣਾ ਚਾਹੁੰਦੇ ਹਨ, ਮਗਰ ਸ਼ਰਮ ਦੀ ਵਜ੍ਹਾ ਤੋਂ ਨਹੀਂ ਆ ਗਿਆ। ਔਰ ਦੁਆ ਮੰਗੇ ਕਰ ਕਹੀਂ ਸ਼ਰੀਫ ਨੂੰ, ਕਹੀਂ ਸ਼ਰੀਫ ਕੋਲੋਂ ਕੁਛ ਮੰਗਣੀ ਨਾ ਪਵੇ। ਇਬਰਾਹੀਮ ਕੋਈ ਆਮ ਬੰਦਾ ਹੈ, ਬੱਚੇ ਵੀ ਰੋਂਦੇ ਬੈਠੇ ਨੇ, ਇਹ ਜ਼ਿਕਰ ਦਾ ਕਮਾਲ। ਇਬਰਾਹੀਮ ਕੋਈ ਆਮ ਬੰਦਾ ਹੈ, ਜੇ ਕੋਈ ਇਮਾਮ ਬਿਰਾ ਸਾਡੇ ਕੋਈ ਆਮ ਹੈ, ਅਤੇ ਮੌਲਾ ਕੁਝ ਆਖਣਾ ਚਾਹੁੰਦੇ ਹੋ ਤਾਂ ਨਿਵੇ ਆਦੇ, ਸਹੀਂ ਫਰਮਾਨ ਜ਼ਰੂਰ ਮਿਲਣ ਆਸੇ, ਹੈ ਨਿਕਲ ਵੇ ਸੀ ਅਦਾਦਾਰਾਂ ਦੇ ਮੂੰਹ ਚੋਂ, ਅਦੇ ਜ਼ਰੂਰ ਆਸਾਂ। ਮੌਲਾ ਫਰਮਾਨ ਗੌਰ ਨਾਲ ਸੁਣ, ਜਦੋਂ ਮੈਂ ਕੋ ਮਿਲਣ ਆਵੇ ਨਾ, ਚੰਦ ਚਾਦਰਾਂ ਜ਼ਰੂਰ ਘੇਨਾ। ਵਾਹ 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 ਯਾਦ ਆ, ਚਾਦਰਾਂ ਮੌਲਾ, ਚਾਦਰਾਂ ਤਾਂ ਪਰਦਾਦਾਰ ਬੀਬੀਆਂ ਕੀਤੇ ਜ਼ਰੂਰਤ ਹੁੰਦੀਆਂ ਨੇ। ਮੌਲਾ ਫਰਮਾਇੰਦੇ ਮੈਂ ਕੋ ਹੁਣ ਖੂਨ ਨਾ ਰੁਆ, ਹਾਏ ਹਾਏ ਮੈਂ ਕੋ ਹੁਣ ਖੂਨ ਨਾ ਰੁਆ, ਰਾਜ਼ ਦਾ ਪਤਾ ਤੱਕ ਉੱਥੇ ਲੱਗ ਜਾ ਸੀ,
سن سو ابراہیم چلا گیا پورا سال تیاری کرتا رہا تاریخ دا ایک ورک ایک دو منٹاں وچ 28 رجب کو حسین مدینہ چھوڑ دیتا 3 شعبان کو مکہ آیا 8 ذی الحج نو پرسوں بدھے ہوئے احرام توڑ دیتے 2 محرم نو کربلا آیا کوثر تے سلسبیل دے مالکاں تے 7 نو پانی بند ہو گیا ڈاہ دی رات سید جاگ دے رہے ہے تے کرو بیٹھے ڈاہ دی صبح نو جنگ شروع ہوئی اویں آکھاں جی میں بزرگ آتے ہیں علی اکبر دی آزان تو جنگ شروع ہوئی حسین دے سجدے تے مک گئی ایک سید چٹی داڑی والے رو کے مجلس میں آکھیا آوا صاحب اگر انہیں آنکھوں چا تو بہتر ہے میں کہ فرماؤ مومن دی اپنی معرفت ہے رو کے آکھن لگا آوا صاحب انہیں آنکھوں علی اکبر دی آزان تو جنگ شروع ہوئی بی بی زینب دی چادر تے مک گئی شاباش بڑی مقبول مجلس ہے ڈاہویں دن 11 دی رات 11 دا دن 12 دی رات 12 دا ادھا دن سید جو کچھ میں پڑھیا 12 محرم نو سید زہر دی آزان لے ٹرے مغرب دی آزان لے کوفہ پہنچ گیا چلو جہاں کچھ سمجھ آ گئے اس ہے کر لے 45 گھنٹہ دا سفر 45 گھنٹہ دا سفر ممبر پاک دی قسم ہے شہداں نے زیادہ تو زیادہ 12 گھنٹہ چ طے کی 43 قضیہ تھی ہے 45 میل دے ایریے وچ 43 قضیہ ربیع الاول دے آخری عشرے وچ سید شام آ گئے مکان او ملا جن دی چھت کوئی نہیں تیاری ہے رل کے رویے صبح تو گھن کے شام تائیں پیو تے پتر زندان دے دروازے تے بیٹھے راندن ایک دکھا جملہ ہے متا بخشش والا آنسو آ جاوے اول تاؤں گلی چو لنگ دا کوئی نہیں کیوں آدن قیدی ہوں دن غریب متا سجاد پہچان کے کوئی شے منگنے لے اور اگر کوئی لنگ دے نہ قبلہ ان منہ دے اتنے کپڑا دے کے 5 دن پورے ابراہیم حسب وعدہ یاد ہے اپنے مرشد کو گلیں داری ہے زندان نہیں وہ آدھن ایڈا وڈا مرشد آقا ہے وڈے وڈے لوگاں دے مہمان خانہ تے حکومت دے مہمان خانہ تے مولا دا پتہ نہیں لگا 5ویں رات ستا نہیں ساری رات بہ کے دعا منگدا رہے اللہ او صادقین اللہ او سچن اللہ او ضرور آیا ہو سی اللہ اے کوئی میری غلطی ہے اللہ میں کوئی میرے امام دی زیارت میں لگ دبا کو میں لگ دبا کو میں لگ دبا کو مشرف فرما میں لگ دبا کو میں آدھائیں دی دعا حجاب قبولیت نہ ٹکرائی 5ویں دی نماز صبح پڑھ کے قبلہ مختصر کھانا کھا کے گٹھڑی تحفے ہدایت دی سر تے رکھ کے ٹر پیا آج اللہ اوکھے جملے تے آ گیا آج اللہ اس نو اسے گلی چوا گزارا ہے جائیں گلی دے وچ پیو تے پوتر زندان دے باروں مٹی تے رون دے بیٹھے ہیں ایک نقشہ جگاؤ نقشہ ذہن وچ رکھو جمامنے ذہن وچ امام سجاد دی میلی پگ گل وچ تو ہتھ وچ کڑیاں پیراں وچ بیڑیاں پانی نہیں خون چٹی داڑی 5 سالاں دا باقر والاں وچ خاک گریبان چاک گردن وچ رسی رخسار تے نیلے کالے داغ مولا حیاتی کرے تساں آزاداراں دے بچیاں دی سن سو ابراہیم پریشانی چ گزر گئے 5ویں قدم تے گئے میرے 5ویں امام دی دید پئیے پیو دا مونڈا لا کے دو میرا قیدی بابا او میرا رت رو والا بابا او میرا نوکریلے پتھر تے ٹورن والا بابا جی
ਬਾਬਾ ਮੈਂ ਭੁੱਲਦਾ ਤਾਂ ਨਾ, ਤੇਰਾ ਮੂੰਹ ਸਾਡਾ ਭਿਰਾ ਤੇ ਮੇਰਾ ਚਾਚਾ ਇਬਰਾਹੀਮ ਨਹੀਂ ਪਿਆ ਵਹਿੰਦਾ, ਮੇਰੇ ਸਾਈਂ ਦਿੱਠੇ ਫਰਮੈ ਦਿਨ ਹਾ ਬਾਬਾ ਬੁਲਾ ਲਿਆ ਵਾਂ, ਬਹੁ ਦੁੱਖਾ ਜੁਮਲਾ ਸੈਦਾ ਦੇਨਾ ਕਿਉਂ ਆਵਾਜ਼ ਦਿੰਦੇ, ਤੂੰ ਤੇ ਮੈਂ ਸ਼ਾਮ ਦੇ ਕੈਦੀ ਹੈ, ਜੇ ਕੋਈ ਸ਼ਰਮ ਆਵੇ ਹੈ ਨਾ ਕਰੇ, ਇਹ ਸ਼ਾਮ ਦਾ ਰਈਸ ਹੈ, ਮਤਾ ਤੇਰਾ ਮੈਲਾ ਲਿਬਾਸ ਦੇਖ ਕੇ, ਵਾਲਾਂ 'ਚ ਖਾਕ ਦੇਖ ਕੇ, ਗਰਦਨ 'ਚ ਰੱਸੀ ਦੇਖ ਕੇ, ਤੇ ਕੋਈ ਝਿੜਕ ਚੜੇ ਵੇ ਨਹੀਂ ਬਾਬਾ, ਸ਼ਰੀਫ ਸ਼ਰੀਫਾਂ ਕੋਲ ਨਹੀਂ ਭੁੱਲਦੇ। ਬਿਸਮਿਲਾ ਇਜਾਜ਼ਤ ਵਹਿਣ 'ਤੇ ਆ ਗਈਆਂ, ਇਜਾਜ਼ਤ ਮਿਲੀ ਪੰਜਵੇਂ ਕਦਮ 'ਤੇ ਤੇਰੇ ਪੰਜਵੇਂ ਇਮਾਮ ਨੇ ਇਬਰਾਹੀਮ ਦੀ ਆਬਾਦ ਦਾ ਦਾਮਨ ਨੱਪੇ। ਇਬਰਾਹੀਮ ਪਿੱਛਾ ਮੁੜ ਕੇ ਡਿੱਠਾ, ਤੇਰੇ ਮੇਲ ਮੌਲਾ ਬਾਕਰ ਦੀ ਢਾਹ ਨਿਕਲੀ, ਉਚਾਰੁਣ ਮੇਰਾ ਪੰਜਵਾਂ ਇਮਾਮ, ਹਕਲ ਮਾਰ ਕੇ ਦੇ ਚਾਚਾ ਮੇਰਾ ਸਲਾਮ, ਔਖਾ ਜੁਮਲਾ ਕਿਬਲਾ ਵਾਜੇ ਭਾਈ ਜਵਾਬ ਲੈਣਾ, ਇਬਰਾਹੀਮ ਹੱਥ ਪੈਸ਼ਾਨੀ ਦੇ ਨੇੜੇ ਘਿਨ ਲੈ, ਹਕਲ ਮਾਰ ਕਿਆ ਦੇ ਮੈਲੇ ਕੱਪੜਾ ਵਾਲਾ ਬੱਚਾ ਮੇਰਾ ਵੀ ਸਲਾਮ, ਇਹਦਾ ਦੁੱਖਾ ਵਹਿਣ ਹੋਵੇ ਸ਼ੀਆ ਤੇ ਹੈ ਨਾ ਕਰੇ, ਤ੍ਰੈ ਦਫਾ ਇਬਰਾਹੀਮ ਸਰ ਤੋਂ ਪੈਰਾਂ ਤਈ, ਪੈਰਾਂ ਤੋਂ ਸਰ ਤਈ ਨਿੱਠੇ ਮਾਫ਼ੀ ਮੰਗਦਾ ਪਿਆ, ਵਹਿਣ ਬੜਾ ਔਖਾ ਹਾਲਤ ਦੇਖ ਕੇ, ਜੇਬ ਵਿੱਚ ਹੱਥ ਮਾਰਿਆ ਦੋ ਅਸ਼ਰਫੀਆਂ ਕੱਢੀਆਂ ਨੇ, ਬਾਕਰ ਦੋ ਵਧਾਈਆਂ ਨੇ, ਤੇਰਾ ਤੇ ਮੇਰਾ ਇਮਾਮ ਦੋ ਕਦਮ ਪਿੱਛਾ ਹਟ ਗਏ, ਹਕਲ ਮਾਰ ਕੇ ਦੇ ਚਾਚਾ ਮੈਂ ਸਵਾਲੀ ਨਾ। ਆਵਾਜ਼ਾਂ ਦੇ ਚਾਚਾ ਮੈਂ ਤਾਂ ਕੋਈ ਸ਼ੈ ਨਾ ਮੰਗਦਾ, ਛੱਡੇ ਅਲਹਮਦੁਲਿਲਾ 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 ਅਲਹਮਦੁਲਿਲਾ, ਆਵਾਜ਼ਾਂ ਦੇ ਜਾਓ ਮੈਂ ਸਵਾਲੀ ਤਨ, ਮੈਂ ਲੱਗਦਾ ਵਾਕ ਆਵਾਜ਼ਾਂ ਦੇ ਜਾਓ ਕੈਦੀ ਛੱਡੇ ਦੇ ਸ਼ਰੀਫ ਆਈ, ਦੋ ਵੈਣ ਹੋਰ ਮੇਰੇ ਹਿੱਸੇ ਦੀ ਬਹੁ ਸੋਹਣੀ ਮਕਾਨ ਹੋ ਗਈ, ਮਿੰਬਰ ਦੀ ਕਸਮ ਸ਼ਰੀਫ ਆਈ ਨਾ, ਕਿਬਲਾ ਉਹਨਾਂ ਕਦਮਾਂ 'ਤੇ ਇਬਰਾਹੀਮ ਪਿੱਛਾ ਮੁੜੇ, ਗਠਲੀ ਜ਼ਮੀਨ 'ਤੇ ਰੱਖੀ ਸੀ ਆਖਾਂ ਜੁਮਲਾ, ਹੱਥ ਪੈਸ਼ਾਨੀ 'ਤੇ ਰੱਖਿਆ ਦੇ ਰਾਤ ਰੋਣ ਵਾਲਾ ਕੈਦੀ ਮੈਡਾ ਸਲਾਮ, ਜਿਹਦੀ ਤਵੱਜੋ ਮਜਲੇ ਸੀਚੇ ਜ਼ਰੂਰ ਹੈ ਨਿਕਲ ਸੀ, ਮਿੰਬਰ ਦੀ ਕਸਮ ਕੜੀਆਂ ਵਾਲਾ ਹੱਥ ਬੁਲੰਦ ਕਰਕੇ ਦੇ ਇਬਰਾਹੀਮ ਅੱਲਾਹ ਅੱਲਾਹ ਬਿਸਮਿਲ੍ਲਾ ਬੇਸ਼ੱਕ ਯਾ ਜ਼ਾਹਰਾ, ਆਵਾਜ਼ਾਂ ਦੇ ਇਬਰਾਹੀਮ ਮੇਰਾ ਵੀ ਸਲਾਮ, ਇਬਰਾਹੀਮ ਮਿੰਬਰ ਗਵਾਏ ਕਿਬਲਾ ਮਿੱਟੀ 'ਤੇ ਬਹਿ ਗਏ, ਤੋ ਕੜੀਆਂ ਬੇੜੀਆਂ ਦੇ ਕੇ ਪੈਰ ਪਕੜ ਖਿੱਦੇ ਨੇ, ਹਕਲ ਮਾਰ ਕੇ ਦੇ ਅੱਲਾ ਤੇ ਉਹਦੇ ਰਸੂਲ ਦਾ ਵਾਸਤਾ ਹੀ, ਤੂੰ ਜੋ ਮੈਂ ਕੋਈ ਇਬਰਾਹੀਮ ਛੱਡੇ ਦੇ ਤੂੰ ਕੋਈ ਸਜਾ ਸਯਾਦਾ ਦੇ ਮੈਂ ਸਜਾਦਾ, ਉਹ ਮੇਰਾ ਬਜੜਾ ਮੁਹੰਮਦ। ਹੁਣ ਉਹਨੇ ਉਹ ਆਵਾਜ਼ਾਂ ਦੇ ਇਬਰਾਹੀਮ ਮੈਂ ਸਜਾ ਐ ਨਾ ਬੂਕ, ਇਬਰਾਹੀਮ ਦੇ ਬਾਬਾ ਕਿਨਗੀ ਆਈ ਮਾਰਾ ਗਏ, ਚਾਚਾ ਗਾਜ਼ੀ ਮਾਰਾ ਗਏ, ਅਕਬਰ ਵੇਰਾ ਸਾਰੇ ਮਾਰੇ ਗਏ, ਔਖੇ ਵਹਿਣ 'ਤੇ ਆ ਗਈਆਂ ਆਵਾਜ਼ਾਂ ਦੇ, ਮੇਰਾ ਤਖੀਰ ਪੀਵਣ ਵਾਲਾ ਬੇਰਾ ਅਸਵਾਰੀ ਮਾਰ, ਬਹੁ ਸੋਹਣੀ ਮੁਕਾਨ ਹਰ ਅਖਪੁਰ ਨਵੇਂ ਅਲਹਮਦੁਲਿਲਾ, ਸੁਣ ਸੋ ਆਖਰੀ ਜੁਮਲਾ, ਮਿੰਬਰ ਦੀ ਕਸਮ ਇਬਰਾਹੀਮ ਆ ਮੈਨੂੰ ਸਹਾਰਾ ਦੇ ਕੇ ਉੱਠ, 23 ਸਾਲਾਂ ਦਾ ਇਨਸਾਨ ਜਵਾਨ ਹੁੰਦਾ ਜਾਂ ਜ਼ਈਫ ਹੁੰਦਾ, ਮੌਲਾ ਫਰਮਾਨ ਮੈਂ ਕੋ ਸ਼ਾਮ ਜ਼ਈਫ ਕਰ ਛੋੜੇ,
ਉਹ ਮੈਂ ਸਦਕੇ ਹੋ ਜਾ ਸਹਾਰਾ ਦੇ ਕੇ ਇਬਰਾਹੀਮ ਉਠਾਇਆ ਹਕਲ ਮਾਰ ਕੇ ਦਿਨ ਭਾਈ ਇਬਰਾਹੀਮ ਜਦਾਂ ਮਦੀਨੇ ਚ ਵੱਲਣ ਲੱਗਾ ਵੇ ਤੇਰੇ ਜ਼ਿੰਮੇ ਕੋਈ ਅਮਾਨਤ ਲਈਆ ਜਿਹੜੇ ਪਿੰਨਣ ਆਏ ਬੈਠੇ ਹੋ ਜਲਦੀ ਜਲਦੀ ਕਿਬਲਾ ਇਬਰਾਹੀਮ ਗੰਢ ਖੋਲੀਏ ਚਵੀ ਚਾਦਰਾਂ ਕੱਢੀਆਂ ਨੇ ਮੇਰੇ ਮੌਲਾ ਦੇ ਕੜੀਆਂ ਵਾਲੇ ਹੱਥਾਂ ਤੇ ਰੱਖੀਆਂ ਨੇ ਚਾਦਰਾਂ ਚਾ ਕੇ ਮੇਰਾ ਇਮਾਮ ਜ਼ਿੰਦਾਂ ਦੇ ਤੁਰ ਪਿਆ ਇਬਰਾਹੀਮ ਪੈਰ ਪਕੜ ਕੇ ਆਦੇ ਮੌਲਾ ਚਾਦਰਾਂ ਕਿਹਦੇ ਲਈ ਵੇਨੇ ਸਯਦਾ ਦੇ ਅਲਮਾਨਾ ਜ਼ੈਨਬ ਸ਼ਾਮਕ ਅਲੀ ਦੀਆਂ ਧੀਆਂ ਦੀਆਂ ਚਾਦਰਾਂ ਲਹਿ ਗਈਆਂ